Know that they ride or die. I keep boys by my side. Know that they ride or die. I keep boys by my side. ਹਾਂਜੀ, ਸਵਾਗਤ ਹੈ ਸਭ ਦਾ ਅਰਬਨ ਗੇਮਿੰਗ ਚੈਨਲ ਦੇ ਉੱਤੇ। ਅੱਜ ਦੀ ਇਸ ਵੀਡੀਓ ਬਾਰੇ ਜੋ ਅੱਜ 3 ਜਨਵਰੀ ਨੂੰ ਆਪਣੀ ਉੱਥੇ ਇਕੱਠ ਕੀਤਾ ਸੀਗਾ PSSSB ਦਾ, ਉਸ ਮੀਟਿੰਗ ਦਾ ਤੁਹਾਨੂੰ ਮੈਂ ਦੱਸਣ ਜਾ ਰਿਹਾ ਵੀ ਉਸ ਵਿੱਚ ਕੀ ਗੱਲ ਹੋਈ ਅਤੇ ਕੀ ਸਲਿਊਸ਼ਨ ਹੋਇਆ, ਕੀ ਹੋਇਆ ਮੀਟਿੰਗ ਦੇ ਵਿੱਚ, ਸਾਰਾ ਮੈਂ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੱਸਾਂਗਾ। ਤਾਂ ਜਿਹੜੇ ਇਸ ਚੈਨਲ ਉੱਤੇ ਨਵੇਂ ਨੇ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿੱਦਾਂ ਕਿ ਆਪਾਂ ਸਾਰਿਆਂ ਨੇ ਅੱਜ ਦੀ ਸਲਾਹ ਬਣਾਈ ਸੀ ਕਿ ਆਪਾਂ ਅੱਜ 3 ਜਨਵਰੀ ਨੂੰ ਸਾਰੇ PSSSB ਦੇ ਦਫ਼ਤਰ ਦੇ ਬਾਹਰ ਇਕੱਠ ਕਰਾਂਗੇ, ਅਤੇ ਆਪਣਾ ਬਹੁਤ ਸਾਰਾ ਉੱਥੇ ਇਕੱਠ ਵੀ ਸੀਗਾ, ਅਤੇ ਹੋਰ ਵੀ ਕਲਰਕ ਦੇ ਸਟੂਡੈਂਟ, ਜੇਲ੍ਹ ਵਾਰਡਨ ਦੇ ਹੋਰ ਵੀ ਬਹੁਤ ਲੋਕ ਉੱਥੇ ਆਏ ਹੋਏ ਸੀਗੇ ਆਪਣਾ ਸਮਰਥਨ ਕਰਨ ਅਤੇ ਆਪਣੀ ਸਹਾਇਤਾ ਕਰਨ। ਅਤੇ ਜਦੋਂ ਅੱਜ ਆਪਣੀ ਉਹਨਾਂ ਨਾਲ ਚੇਅਰਮੈਨ ਨਾਲ ਮੀਟਿੰਗ ਹੋਈ ਤਾਂ ਅੱਜ ਵੀ ਆਪਣੀ ਮੀਟਿੰਗ ਦਾ ਕੋਈ ਸਲਿਊਸ਼ਨ ਨਹੀਂ ਨਿਕਲਿਆ। ਤਾਂ ਜਿੱਦਾਂ ਕਿ ਆਪਾਂ ਨੇ ਉਹਨਾਂ ਨੂੰ ਕਿਹਾ ਸੀਗਾ ਵੀ ਤੁਹਾਨੂੰ ਜਿਹੜਾ NITTR ਤੋਂ 3 ਬੰਦਿਆਂ ਦਾ ਜਿਹੜਾ ਰਿਜ਼ਲਟ ਆ ਵੀ ਉਹ ਆ ਗਿਆ ਕਿ ਨਹੀਂ, ਤਾਂ ਉਹਨਾਂ ਦਾ ਜਵਾਬ ਸੀਗਾ ਵੀ ਹਜੇ ਤੱਕ ਉਹਨਾਂ ਦੁਆਰਾ ਕੋਈ ਆਪਣਾ ਰਿਜ਼ਲਟ ਪੇਸ਼ ਨਹੀਂ ਕੀਤਾ ਗਿਆ। ਤਾਂ ਜਿਹੜਾ ਸੈਕਰੇਟਰੀ ਨਵਾਂ ਚੇਂਜ ਕੀਤਾ ਕਹਿੰਦੇ ਵੀ ਉਸ ਦੀ ਜਾਂ ਤਾਂ ਅੱਜ ਮੀਟਿੰਗ ਹੈ ਜਾਂ ਕੱਲ੍ਹ ਮੀਟਿੰਗ ਹੈ, ਵੀ ਉਹ ਉਹਨਾਂ ਤੋਂ ਰਿਜ਼ਲਟ ਦੀ ਮੰਗ ਕਰੂਗਾ ਜਿਹੜਾ ਨਵਾਂ ਸੈਕਰੇਟਰੀ ਆਇਆ। ਤਾਂ ਜਦੋਂ ਹੀ ਰਿਜ਼ਲਟ ਮਿਲਦਾ ਤਾਂ ਹੀ ਅੱਗੇ ਦੀ ਪ੍ਰੋਸੈਸ ਸ਼ੁਰੂ ਹੋ ਸਕੂਗੀ। ਤਾਂ ਉਹ ਕਹਿੰਦੇ ਫਿਰ 1-2 ਤਾਂ ਆਪਣੇ ਵਾਲੇ ਸਟੂਡੈਂਟ ਨੇ ਮੰਗ ਕੀਤੀ ਵੀ 1-2 ਦਿਨ ਤੋਂ ਬਾਅਦ ਤੁਸੀਂ ਲਿਸਟ ਜਾਰੀ ਕਰ ਦਿਓ। ਤਾਂ ਉਹਨਾਂ ਨੇ ਕਿਹਾ ਵੀ ਹਜੇ ਉਸ ਤੋਂ ਬਾਅਦ ਵੀ ਅਸੀਂ ਕਾਉਂਸਲਿੰਗ ਦੀ ਡੇਟ ਅਨਾਊਂਸ ਨਹੀਂ ਕਰ ਸਕਦੇ ਜਦੋਂ ਤੱਕ ਆਪਾਂ ਨੂੰ ਪਰਮਿਸ਼ਨ ਨਹੀਂ ਮਿਲਦੀ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਤੋਂ। ਕਹਿਣ ਦਾ ਭਾਵ ਵੀ ਆਪਣੀ ਭਰਤੀ ਦਾ ਹੋਣਾ ਬਹੁਤ ਹੀ ਮੁਸ਼ਕਿਲ ਹੈ। ਜੇ ਆਪਾਂ ਘਰ ਬੈਠੇ ਰਹੇ, ਇੱਦਾਂ ਹੀ ਦੇਖਦੇ ਰਹੇ, ਤਾਂ ਆਪਣੀ ਇਹ ਭਰਤੀ ਕਦੇ ਵੀ ਪੂਰੀ ਨਹੀਂ ਹੋਣੀ, ਕਿਉਂਕਿ ਉਹ ਆਪਾਂ ਜਦੋਂ ਵੀ ਮੀਟਿੰਗ 'ਚ ਜਾਂਦੇ ਹਾਂ ਉਹ ਇੱਦਾਂ ਹੀ ਮਿੱਠੀ ਗੋਲੀ ਦੇ ਕੇ ਤੋਰ ਦਿੰਦੇ ਨੇਗੇ। ਹਜੇ ਤੱਕ ਉਹਨਾਂ ਤੋਂ 10-12 ਦਿਨ ਹੋ ਗਏ NITTR ਵੱਲੋਂ ਆਪਣਾ ਕੋਈ ਵੀ ਸਲਿਊਸ਼ਨ ਨਹੀਂ ਦਿੱਤਾ ਗਿਆ। ਅਤੇ ਹੁਣ ਆਪਣਾ ਆਹੀ ਸਿੱਟ ਆ ਵੀ ਇੱਕ ਤਾਂ ਆਪਾਂ ਵੇਟ ਕਰੀਏ, ਦੇਖੀਏ ਵੀ NITTR ਕਦੋਂ ਭੇਜੂਗੀ ਅਤੇ ਕਦੋਂ ਇਹਨਾਂ ਨੂੰ ਪਰਮਿਸ਼ਨ ਮਿਲੂਗੀ, ਜਾਂ ਕਦੋਂ ਆਪਣਾ ਫਿਰ DV ਹੋਊਗੀ। ਜਾਂ ਤਾਂ ਆਪਾਂ ਇੱਕ ਸਬਰ ਕਰ ਸਕਦੇ ਹਾਂ ਜਾਂ ਫਿਰ ਆਪਾਂ ਉੱਥੇ ਜਾ ਕੇ ਸਾਰੇ ਇਕੱਠੇ ਹੋ ਕੇ ਪ੍ਰੋਟੈਸਟ ਕਰ ਸਕਦੇ ਹਾਂ। ਹੁਣ ਫੈਸਲਾ ਤੁਹਾਡੇ ਹੱਥ 'ਚ ਹੈ, ਤੁਸੀਂ ਕਿੱਦਾਂ ਕਰਨਾ ਚਾਹੋਗੇ। ਜੇ ਤੁਹਾਨੂੰ ਜੋਬ ਲੈਣੀ ਆ ਤਾਂ ਤੁਹਾਨੂੰ ਉੱਥੇ ਆਉਣਾ ਪਊਗਾ, ਉੱਥੇ ਰੋਜ਼ 1 ਗੇੜਾ 2 ਗੇੜਾ, ਹੁਣ ਆਪਣੇ 3 ਵਾਰ ਆਪਣੇ ਉੱਥੇ ਪਹੁੰਚ ਗਏ, ਆਪਣੇ ਇਕੱਠ ਕਰ ਲਿਆ, ਹਜੇ ਤੱਕ ਵੀ ਕੋਈ ਸਲਿਊਸ਼ਨ ਨਹੀਂ ਆਇਆ। ਇੱਦਾਂ ਆਪਾਂ ਨੂੰ ਰੋਜ਼ ਦੀ ਰੋਜ਼ ਜਾ ਕੇ ਉੱਥੇ ਇਕੱਠ ਕਰਨਾ ਪਊਗਾ, ਰੌਲਾ ਰੱਪਾ ਪਾਵਾਂਗੇ ਤਾਂ ਹੀ ਕੁਝ ਮਿਲੂਗਾ, ਨਹੀਂ ਆਪਾਂ ਨੂੰ ਇਹਨਾਂ ਨੇ ਇੱਦਾਂ ਹੀ ਬਦੀਨ ਕਰਨਾ ਜਿੱਦਾਂ ਇਹ ਸਾਰਿਆਂ ਨੂੰ ਬਦੀਨ ਕਰਦੇ ਆਏ ਨੇ। ਜਿੱਦਾਂ ਕਿ ਮੈਂ ਤੁਹਾਨੂੰ ਪੁਰਾਣੀ ਵੀਡੀਓ 'ਚ ਦਿਖਾਇਆ ਸੀਗਾ, ਉਹਨਾਂ ਨੇ ਕਿਹਾ ਵੀ ਹੈ ਤਾਂ 2016 ਦੀ ਭਰਤੀ ਹਜੇ ਤੱਕ ਪੂਰੀ ਨਹੀਂ ਹੋਈ, ਵੀ ਤੁਹਾਡੀ ਤਾਂ ਹਜੇ ਬਹੁਤ ਦੂਰ ਦੀ ਗੱਲ ਆ। ਤਾਂ ਜੇ ਆਪਾਂ ਇੱਦਾਂ ਹੀ ਚੁੱਪ ਬੈਠੇ ਰਹੇ ਫਿਰ ਆਪਾਂ ਵੀ ਇੱਦਾਂ ਹੀ ਕਿਹਾ ਕਰਾਂਗੇ ਵੀ ਹਜੇ ਤਾਂ 20 ਦੀ ਵੀ ਭਰਤੀ 21 ਦੀ ਭਰਤੀ ਵੀ ਪੂਰੀ ਨਹੀਂ ਹੋਈ, ਜਿਹੜੇ ਨਵੇਂ ਆਉਣਗੇ। ਤਾਂ ਇਹਨਾਂ ਨੇ ਖੇਡ ਬਣਾ ਰੱਖੀ ਆ, ਐਡੇ ਦੂਰੋਂ ਦੇ ਮੁੰਡੇ ਆਏ ਹੋਏ ਸੀਗੇ ਉੱਥੇ ਸਪੈਸ਼ਲ ਵੀ ਕੋਈ ਨਾ ਕੋਈ ਸਲਿਊਸ਼ਨ ਹੋ ਜਾਊਗਾ, ਤਾਂ ਇਹਨਾਂ ਦੁਆਰਾ ਕੋਈ ਸਲਿਊਸ਼ਨ ਨਹੀਂ ਕੀਤਾ ਗਿਆ, ਕੁਛ ਨਹੀਂ। ਸਾਰਿਆਂ ਦੇ ਇੱਦਾਂ ਹੀ ਬੇਫਜ਼ੂਲ ਦੇ ਖਰਚੇ, ਬੇਫਜ਼ੂਲ ਦੇ ਗੇੜੇ, ਕਿੰਨੇ ਲੋਕਾਂ ਦੇ ਰੋਜ਼ ਦੇ ਗੇੜੇ ਮਰਵਾਏ ਜਾਂਦੇ ਨੇਗੇ। ਨਾਲੇ ਇਹ ਤਾਂ ਇਹਨਾਂ ਦੀ ਸਿਰਦਰਦੀ ਆ ਵੀ ਇਹਨਾਂ ਨੇ ਕਿਉਂ ਨਹੀਂ ਉੱਥੇ ਰਿਜ਼ਲਟ ਦੀ ਮੰਗ ਕਰੀ, ਵੀ ਇਹ ਕਿਉਂ ਬਾਕੀ ਸਟੂਡੈਂਟ ਨੂੰ ਬਦੀਨ ਕਰ ਰਹੇ ਨੇ। ਇੰਨਾ ਖਰਚਾ ਕਰਕੇ ਇੱਕ ਤਾਂ ਸਟੂਡੈਂਟ ਸਾਰੇ ਪੇਪਰ ਕਲੀਅਰ ਕਰਤਾ, ਉਹਦੇ ਬਾਅਦ ਵੀ ਉਹਨੂੰ ਜੋਬ ਨਹੀਂ ਹੈਗੀ। ਤਾਂ ਤੁਸੀਂ ਦੇਖ ਲਓ। ਬਾਕੀ ਤੁਹਾਨੇ ਅੱਜ ਨਵਜੋਤ ਸਿੰਘ ਸਿੱਧੂ ਦੇ ਐਲਾਨ ਦੇਖੇ ਹੋਣੇ, ਉਹਨਾਂ ਨੇ ਕੀ ਐਲਾਨ ਕੀਤਾ ਵੀ ਲੜਕਿਆਂ ਨੂੰ ਸਕੂਟਰੀ ਦੇਵਾਂਗੇ, 10,000 ਦੇਵਾਂਗੇ, ਸਾਰਾ ਕੁਝ ਲੜਕਿਆਂ ਨੂੰ ਦੇਣਗੇ। ਵੀ ਮੁੰਡੇ ਫਿਰ ਘਰੇ ਬਹਿ ਜਾਂਦੇ ਨੇਗੇ, ਘਰ ਦੇ ਕੰਮ ਸਿੱਖ ਲਓ, ਕੁੜੀਆਂ ਕਮਾਈ ਜਾਇਆ ਕਰਨਗੀਆਂ, ਤੁਹਾਨੂੰ ਤਾਂ ਫਿਰ ਜਾਂ ਆਪਦਾ ਜਹਾਜ਼ ਭਰ ਕੇ ਮੁੰਡਿਆਂ ਨੂੰ ਬਾਹਰ ਭੇਜ ਦਿਓ। ਹੋਰ ਤਾਂ ਕੋਈ ਚਾਰਾ ਰਿਹਾ ਹੀ ਨਹੀਂ ਗਾ ਇੱਥੇ ਕੁਝ ਕਰਨ ਦਾ। ਜਿਹੜੇ ਕੁਝ ਕਰਕੇ ਬੈਠੇ ਨੇਗੇ ਵੀ ਜਿਹਨਾਂ ਨੂੰ ਚਾਂਸ ਹੁੰਦਾ ਉਹਨਾਂ ਦਾ ਵੀ ਇਹੋ ਜਿਹਾ ਹਾਲ ਕਰਦੇ ਨੇਗੇ ਵੀ ਫਿਰ ਨੌਕਰੀਆਂ ਰਹੀਆਂ ਨਹੀਂ, ਫਿਰ ਆਪੇ ਬੰਦੇ ਬਾਹਰ ਜਾਣਗੇ। ਹੁਣ ਤੁਸੀਂ ਆਪਦਾ ਇਸ ਕਮੈਂਟਾਂ 'ਚ ਦੱਸੋ ਵੀ ਮੁੰਡੇ ਕੀ ਕਰਨ, ਕੀ ਕਰਨਾ ਚਾਹੀਦਾ, ਕੀ JDM ਦੀ ਭਰਤੀ ਹੋਊਗੀ, ਕੀ ਇਸਦਾ ਕੋਈ ਸਲਿਊਸ਼ਨ ਹੈਗਾ ਵੀ ਆਪਾਂ ਇਹ ਭਰਤੀ ਕਿੱਦਾਂ ਪੂਰ ਕਰੀਏ, ਜਾਂ ਕੋਈ ਹੋਰ ਹੀਲਾ ਜਾਂ ਵੀ ਜੋ ਆਪਾਂ ਕਰ ਸਕੀਏ। ਤਾਂ ਬਸ ਅੱਜ ਦੀ ਵੀਡੀਓ ਵਿੱਚ ਆਹੀ ਸੀਗਾ। ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਲੋਕਾਂ ਤੱਕ ਗੱਲ ਪਹੁੰਚ ਸਕੇ, ਤਾਂ ਜੋ ਆਪਣਾ ਮਸਲਾ ਛੇਤੀ ਤੋਂ ਛੇਤੀ ਹੱਲ ਹੋ ਸਕੇ। ਹੁਣ ਜਿਹੜੀ ਅਗਲੀ ਮੀਟਿੰਗ ਹੋਊਗੀ, ਜਿੱਦਾਂ ਹੀ ਆਪਾਂ ਨੂੰ ਕੋਈ ਕਾਲ ਆਉਂਦੀ ਆ ਆਪਾਂ ਉਸ ਦਿਨ ਫਿਰ ਇਕੱਠੇ ਹੋਵਾਂਗੇ ਅਤੇ ਦੇਖਦੇ ਹਾਂ ਆਪਣਾ ਕੀ ਅੱਗੇ ਫੈਸਲਾ ਹੁੰਦਾ ਅਤੇ ਕੀ ਚੀਜ਼ ਬਣਦੀ ਆ।
ਤਾਂ ਬਣੇ ਰਹੋ ਸਾਰੇ ਅਰਬਨ ਗੇਮਿੰਗ ਚੈਨਲ ਦੇ ਨਾਲ। ਧੰਨਵਾਦ। Know that they ride or die. I keep boys by my side. Know that they ride or die. I keep boys by my side. Day we hustle, but the night we